ठीक है ना। इस करके बहुत सारे ने किया, महाराज कहते बनखंड जाए जोग तप कीनो, कंध मूल चुन खाया, नादी बेदी शब्दी मोनी जमके पटे लिखाया। कंध मूल हुंदा है भी पहाड़ा च जांदे सी, उत्थे बूटी सी वह खा खू लैनी, की चिर उन्हें भुख नहीं लगती, भुखे भी रह लेना। अपनी मत अनुसार उन्होंने यह भगती भी की जंगलों में जाके, लेकिन नादी बेदी शब्दी मोनी जमके पटे लिखाया वो खीर दे विच। इस करके गुरमा प्यारे गुरु नानक पातशाह ने जो आए ने पहला भगत आए ने, यह जी बाणी है निरंकार वालों आई है सारे जीवों लिए। तुसी वेखोगे कि यह भगती जी दस रही है बिल्कुल निरंकार ना मिलाप वास्ते दस रही है, ठीक है ना। ये होर कोई मकसद नहीं है बाणी का, सानू समझा के सारा कुछ, तो निरंकार नाल मिलाप लई जपण लई दस रही, ये सारे वास्ते आई सी। पर हुण वेखो भी इहनू बिद भी करन वाले वो किवें कर रहे ने, उहनां दे अंदर किवें की आउंदा होगा कि उस निरंकार की बाणी की बिद भी करनी शुरू कर दिती। उहदे विच असीं भी दोषी हाँ कि असीं यह दस ही नहीं सके भी ये की कहिंदा है। गुरमुख प्यारिओ जिहड़े साडे बने ने वड्डे वड्डे वह भी भगती नहीं करते सी, जा जा वेख्या है भगती नहीं करते, वेखी ने जे आप करते हुण दुनिया नूं दस देण, वड्डे वड्डे स्थानां तों यह प्रचार होए, सच्ची बाणी दा तो नाम जपया जाए। महाराज ने तो साजे इस वास्ते जी हर हरे हरिमंदर साजिया, संत भगत गुण गावे राम, सिमर सिमर स्वामी भराव अपना सगले पाप तो जावे राम, ठीक है ना जी। इस करके गुरमुख प्यारिओ ये रस्ता है, रस्ता है, पर गुरबाणी में आप कोशिश करना भी क्या है, लेकिन वो त्याग रख के आप करते जाना है। जिमें साडा दसवां द्वार है ये थले है, इतने निका जहा शेक हों उपर तल के, उतों सारी सुरती साड़ी बाहर चले जाती है। हुण उत्थे जदों असी जिहड़ा शुरू हुंदा है इत्थों खुलदा है, लेकिन अगे जा के असी इत्थों दो इंच ला लो इंच डेढ़ इंच पिछे नूं, ते अद्धा इंच उपर नूं इत्थे जा के जे बैठा के जिहदे खिच नहीं पैंदी वो, ते इत्थे महाराज किरपा कर देगा। वेट करनी है उहदी, एक मेहनत ताड़ी है, वेट उहदी करनी है मालक दी, सतगुरु सच्चे पातशाह दी महाराज दी। इत्थे बाबे कबीर ने जाके आसन लाया, ठीक है ना। उन्होंने भी दस्या हम कूकर तेरे दरबार भौंका आगे बदन पसार, बदन पसार जिवें कुत्ता है ना मालक दे अगे ऐन पै जांदा है, लम्मा प्यार करन लग जांदा है। इस तरह बार बाबा कबीर जी दस रहे ने कि वह इस तरह उत्थे दसवें द्वार दे मोहरे लेटे रहे मालक दे मोहरे। इस करके गुरमुख प्यारे थोड़ा टाइम चाहिए इस काम लई, पहला तो सिमरन करो जरूरी है, गुरमंत्र जिहड़ा जप लो। बहुत सारे क्वेश्चन भी आया सी एक भी गुरमंत्र वाहेगुरु कित्थे लिखे जपना, वाहेगुरु तो लिखे ही नहीं, जपण ते वेख लो किंतु परंतु है। वाहेगुरु कहिंदे गुरबाणी च नहीं लिखिया, वाहेगुरु गुरबाणी च 13 वार लिखिया निरंकार नूं संबोधन करके। दूजा गुरु घर ने लिख दिता है गुरमंत्र, क्योंकि गुरबाणी है सांझी, सर्ब सांझी गुरबाणी है सारिआं लई। हुण गुरमंत्र कोई कोई जपदा, जिवें बाबा नामदेव है उहने जपिया गोबिंद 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 गोबिंद, गोमणां दा धरती, कि उह धरती नूं चक्की खलोता है मालक, ठीक है ना। तो महाराज ने लिख दिता भी गुरमंत्र कर सुख वस्या, बाहर सुख पाया, कहो नानक गुरमंत्र दरड़ाया। तो गुरमंत्र आपां नूं की दिता है सिक्खी च, की गुरमंत्र मिलता है, ये भाई गुरदास जी ने भी आपां नूं लिख के देता, वाहेगुरु गुरमंत्र है जप होमे खोई, ठीक है ना। तो जिन्हें गुरमंत्र होर कोई जपना है वह जप सकता है, ये किंतु परंतु की लोड़ नहीं है कि यह गुरमंत्र जपना नहीं है तो वह जपना है। तो आओ गुरमुख प्यारे आप 10 मिनट 5-7 मिनट फिर अभ्यास करिए। इस करके जिहड़ा इत्थे
ਧਿਆਨ ਲਾਉਣਾ ਹੈ। ਉਹ ਜਦੋਂ ਆਪਾਂ ਧਿਆਨ ਲਾਉਂਦੇ ਹਾਂ ਗੁਰਮੁਖ ਪੈਰੋ, ਜੇ ਆਪਾਂ ਇਸ ਤਰ੍ਹਾਂ ਟੇਢੇ ਹੋ ਜਾਂਦੇ ਨਾ ਕਈ ਵਾਰੀ ਉੱਪਰ ਨੂੰ, ਅਤੇ ਜਾਂ ਇਹ ਹੋ ਜਾਂਦੇ ਤਾਂ ਮਨ ਛੇਤੀ ਸੁਣ ਚਲਿਆ ਜਾਂਦਾ। ਇੱਥੇ ਆਪਾਂ ਬਹਿਣਾ ਹੈ ਜਦੋਂ ਆਪਾਂ ਇਹ ਨੀਂਦ ਨੂੰ ਆਪਣੀ ਲੱਥੀ ਹੋਏ, ਇਹ ਫਰੈਸ਼ ਜਿਹੀ ਹੋਈ ਹੈ ਉਦੋਂ, ਠੀਕ ਹੈ ਨਾ। ਜੇ ਐਂ ਕਰਾਂਗੇ ਤਾਂ ਮਨ ਜਾਗਦਾ ਜਾਗਦੇ ਬਾਹਰ ਚੱਲ ਜਾਂਦਾ ਹੈ, ਤਾਂ ਉੱਥੇ ਚਲੋ ਕਈ ਵਾਰੀ ਫਿਰ ਆਪਣਾ ਸਰੀਰ ਵੇਖ ਲੈਂਦਾ ਬੰਦਾ ਵੀ ਇਹ ਮੇਰਾ ਸਰੀਰ ਹੈ, ਠੀਕ ਹੈ ਨਾ। ਜਿਵੇਂ ਮੈਂ ਤੁਹਾਨੂੰ ਦੱਸਦਾ ਗੱਲ, ਇੱਕ ਵਾਰੀ ਮੇਰਾ ਮਨ ਜਾ ਕੇ ਦੇਵ ਲੋਕ 'ਚ ਜਾ ਗਿਆ, ਕੁਦਰਤੀ ਜਾਗ ਜਾਂਦਾ ਕਈ ਵਾਰੀ, ਅਜੇ ਆਪ ਨਹੀਂ ਮੈਂ ਜਾ ਸਕਦਾ ਆਪਣੇ ਆਪ। ਉੱਥੇ ਇੱਕ ਸਾਡੀ ਰਿਸ਼ਤੇਦਾਰ ਨਹੀਂ ਹੈ, ਮੈਂ ਨਾਂ ਨਹੀਂ ਲੈਣਾ ਕਿਉਂਕਿ ਉਹ ਸੁਣਦੇ ਨੇ ਸਾਰੇ ਰਿਸ਼ਤੇਦਾਰ। ਉਹ ਡੈਥ ਕਾਫੀ ਚਿਰ ਦੀ, ਮੇਰਾ ਹਾਲੇ 86 ਦੀ ਡੈਥ ਹੋਈ ਹੈ, 85-86 ਦੀ। ਉਹ ਮੈਨੂੰ 6 ਮਹੀਨੇ ਪਹਿਲਾਂ ਜਿੱਦਾਂ ਮਿਲ ਗਈ ਉੱਥੇ, ਤਾਂ ਮੈਂ ਉਹ ਬੈਠੀ ਅਤੇ ਮੈਂ ਕਿਹਾ ਵੀ ਇਹ ਕਿਉਂ ਇੱਥੇ ਆਈ ਬੈਠੀ ਹੈ। ਮੈਂ ਇਸ ਤਰ੍ਹਾਂ ਕਿਹਾ ਵੀ ਇਹ ਤਾਂ ਭਗਤੀ ਨਹੀਂ ਸੀ ਕਰਦੀ ਹੁੰਦੀ, ਵੇਖ ਫਿਰ ਮੈਂ ਆਪਣੇ ਸਰੀਰ ਵੱਲ ਨਾ ਵੇਖ ਕੇ, ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਵੀ ਤਾਂ ਇੱਥੇ ਇਹੋ ਜਿਹੀ ਹਾਂ ਨਾ, ਅਤੇ ਇਹਨਾਂ 'ਚ ਰਲੇ ਮਿਲੇ ਵੀ ਬੈਠੀ ਰਹਿਣ ਦਿੰਦੇ ਹਾਂ। ਉੱਥੇ ਵੀ ਦੇਖੋ ਜਾ ਕੇ ਜੀਵ ਇਸ ਤਰ੍ਹਾਂ ਵੇਖਦੇ ਨੇ, ਮੇਰੇ ਮਨ 'ਚ ਆਇਆ ਵੀ ਤਾਂ ਭਗਤੀ ਨਹੀਂ ਸੀ ਕਰਦੀ ਹੁੰਦੀ, ਇਹ ਕਿੱਦਾਂ ਇੱਥੇ ਆ ਗਈ। ਅਤੇ ਮਾਲਕ ਦੇ ਰੰਗ ਨੇ ਵੀ, ਉਹ ਕਿਹਨੂੰ ਕੀ ਪਤਾ ਉਹਦੀ ਪਿਛਲੇ ਜਨਮਾਂ ਦੀ ਭਗਤੀ ਕੀਤੀ ਹੈ ਕਿ ਨਾ ਹੋਈ ਹੋਵੇ, ਪਰ ਚੰਗੀ ਬਹੁਤ ਸੀ, ਨਾਈਸ ਬਹੁਤ ਸੀ, ਉਹ ਜਿੰਨਾ ਕੁ ਅਸੀਂ ਵਰਤਿਆ ਬਹੁਤ ਜ਼ਿਆਦਾ ਨਾਈਸ ਸੀ। ਅਤੇ ਅੱਗੇ ਮਾਲਕ ਦਾ ਵੀ ਰੰਗ ਆ, ਪਰ ਗੁਰਬਾਣੀ ਅਨੁਸਾਰ ਜੇ ਬੰਦਾ ਭਗਤੀ ਨਹੀਂ ਕਰਦਾ ਤਾਂ ਮਾਨਸ ਜਾਮਾ ਨਹੀਂ ਮਿਲਦਾ ਛੇਤੀ, ਅਤੇ ਮਾਨਸ ਜਾਮੇ 'ਚ ਅਸੀਂ ਭਗਤੀ ਕਰਕੇ ਅੱਗੇ ਜਾ ਸਕਦੇ ਹਾਂ। ਮਾਨਸ ਜਨਮ ਦਲੰਬ ਹੈ, ਹੋਏ ਨਾ ਬਾਰੋ ਬਾਰ, ਜਿਉਂ ਬਨਫਲ ਪਾਕੇ ਭੈਂਗਰੇ ਬੋਹਰ ਨਾ ਲਾਗੇ ਡਾਰ। ਇਸ ਕਰਕੇ ਬੇਨਤੀ ਗੁਰਮੁਖ ਪਿਆਰੋ, ਬਾਹਰ ਜੋ ਵੀ ਕਰਦੇ ਹਾਂ ਨਾ, ਜੇ ਗੁਰਬਾਣੀ ਨੂੰ ਆਪਾਂ ਮੰਨੀਏ, ਗੁਰਬਾਣੀ ਦੀ ਮੰਨੀਏ, ਤਾਂ ਇਹ ਸਾਰਾ ਕੁਛ ਨਿਹਫਲ ਹੈ, ਠੀਕ ਹੈ ਨਾ। ਅਤੇ ਆਓ ਹੁਣ ਆਪਾਂ 5-7 ਮਿੰਟ ਸਿਮਰਨ ਕਰਦੇ ਹਾਂ, ਫਿਰ ਤੁਹਾਨੂੰ ਜੋ ਇੱਥੇ ਕਈ ਵਾਰੀ ਘਟਨਾ ਘਟ ਜਾਂਦੀਆਂ ਆਪਣੀ ਭਗਤੀ ਕਰਦਿਆਂ ਦੇ ਨਾਲ, ਉਹ ਵੀ ਇੱਕ ਜ਼ਰੂਰ ਸਾਂਝੀ ਕਰਾਂਗੇ, ਕਿਉਂਕਿ ਗੁਰਮੁਖ ਇੱਕ ਨੇ ਸੁਨੇਹਾ ਭੇਜਿਆ ਵੀ ਸਾਨੂੰ ਯਕੀਨ ਵੱਜਦਾ ਇਹੋ ਜਿਹੀਆਂ ਗੱਲਾਂ ਨਾਲ। ਅਤੇ ਚਲੋ ਕੋਈ ਨਹੀਂ, ਆਪਣਾ ਕੋਈ ਜਾਣਦਾ ਨਹੀਂ ਕੀ ਕਹਿੰਦੇ ਨੇ, ਗੱਲਾਂ ਦੱਸਣੀਆਂ ਨਹੀਂ ਚਾਹੀਦੀਆਂ ਇਹੋ ਜਿਹੀਆਂ। ਅਤੇ ਪਰ ਮੇਰਾ ਇਹ ਖਿਆਲ ਹੈ ਵੀ ਜੇ ਇਹ ਲਕਾ ਰੱਖ ਲੈਂਦੇ ਗੁਰੂ ਸਾਹਿਬ, ਤਾਂ ਸਾਨੂੰ ਕਿੱਥੋਂ ਪਤਾ ਲੱਗਦਾ ਉਹਨਾਂ ਨੇ ਤਾਂ ਚੰਦ ਸੂਰਜ ਤੋਂ ਅੱਗੋਂ ਦੀਆਂ ਗੱਲਾਂ ਕਰ ਦਿੱਤੀਆਂ ਪਾਣੀ 'ਚ, ਠੀਕ ਹੈ ਨਾ। ਅਤੇ ਜੇ ਉਹ ਲਕੋ ਰੱਖਦੇ ਤਾਂ ਸਾਨੂੰ ਕਿੱਥੋਂ ਪਤਾ ਲੱਗਦਾ, ਠੀਕ ਹੈ ਨਾ। ਇਹ ਸੰਗਤ ਦੇ ਵਿੱਚ ਹੀ ਪਰ ਇਹ ਆ ਵੀ ਲਾਲਚ ਨਾ ਮਹਾਰਾਜ ਰਖਾਏ ਕਿਸੇ ਚੀਜ਼ ਦਾ, ਆਪਣਾ ਕੰਮ ਕਰੋ। ਜਿਹੜਾ ਲਾਲਚ ਕਰ ਲੱਗ ਜਾਂਦਾ ਹੈ ਨਾ, ਉਹਦੀ ਵੀ ਕੀਤੀ ਕਰਾਈ ਐਵੇਂ ਜਾਂਦੀ ਹੈ ਮੁੜ ਕੇ, ਠੀਕ ਹੈ ਨਾ। ਇਸ ਕਰਕੇ ਕਿਸੇ ਦਾ ਜਿਹੜਾ ਪੁੰਨਦਾਨ ਹੈ, ਉਹ ਸਭ ਤੋਂ ਵੱਡਾ ਪੁੰਨਦਾਨ ਕੀ ਹੈ, ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਧੂੜੀ ਇਸ਼ਨਾਨ ਕੀ ਹੁੰਦਾ ਹੈ ਕਿ ਸੰਗਤ 'ਚ ਬਹਿ ਕੇ ਸਿਮਰਨ ਕਰਨਾ, ਤਾਂ ਉਹ ਧੂੜ ਮਨ 'ਤੇ ਪੈਂਦੀ, ਉਹਨੂੰ ਧੂੜੀ ਇਸ਼ਨਾਨ ਕਹਿੰਦੇ ਨੇ। ਮਿੱਟੀ ਦੀ ਧੂੜੀ ਨਾਲ ਇਸ਼ਨਾਨ ਨਹੀਂ ਕਰਨਾ। ਮਾਘ ਮਜਨ, ਮਜਨ ਮਾਣਾ ਹੁੰਦਾ ਇਸ਼ਨਾਨ ਕਰਨਾ। ਮਾਘ ਮਜਨ ਸੰਗ ਸਾਧੂਆਂ, ਮਤਲਬ ਜਿਹੜੇ ਸਾਧੂ ਬਣ ਨੂੰ ਚੱਲੇ ਹੋਏ ਨੇ ਜੀਵ, ਉਹਨਾਂ ਵਿੱਚ ਬਹਿ ਕੇ ਤੂੰ ਵਾਹਿਗੁਰੂ ਕਰ, ਅਤੇ ਉਹ ਇਸ਼ਨਾਨ ਹੁੰਦਾ ਹੈ ਮਨ ਦਾ ਸਾਡੇ ਦਾ। ਫਿਰ ਕੀ ਅੱਗੇ ਕਹਿੰਦੇ ਨੇ, ਹਰ ਕਾ ਨਾਮ ਧਿਆਏ ਸੁਣ, ਵੀ ਇਹਨੂੰ ਬੋਲ ਅਤੇ ਸੁਣ, ਅਤੇ ਨਾਲ ਕੀ ਕਰ, ਸਭਨਾ ਨੂੰ ਕਰ ਦਾਨ, ਅਤੇ ਇਹ ਨਾਮ ਦਾ ਦਾਨ ਦੂਜਿਆਂ ਨੂੰ ਵੀ ਦੇ, ਵੀ ਉਹਨਾਂ ਨੂੰ ਵੀ ਦੱਸ ਭਾਈ ਆ ਜਾਓ ਸਿਮਰਨ ਕਰੀਏ, ਠੀਕ ਹੈ ਨਾ। ਕਿਉਂਕਿ ਗੁਰਬਾਣੀ ਵਿੱਚ ਮਹਾਰਾਜ ਕਹਿੰਦੇ ਨੇ ਕਿ ਆਪ ਜਪਰੇ ਅਵਰੇ ਨਾਮ ਜਪਾਵੇ, ਸੋਈ ਸਿੱਖ ਮੇਰਾ। ਅਤੇ ਆਹ ਗੁਰਮੁਖ ਪਿਆਰੋ, ਹੁਣ ਆਪਾਂ 5-7 ਮਿੰਟ ਜਪੀਏ, ਫਿਰ ਇੱਕੋ ਸਾਂਝੀ ਕਰਾਂਗੇ ਗੱਲ ਵੀ। ਇੱਕ ਵਾਰੀ ਇੱਥੇ ਇਸ ਘਰ 'ਚ ਹੀ ਘਟਨਾ ਘਟੀ, ਪਿੱਛੇ ਵੀ ਬਥੇਰੀਆਂ ਘਟੀਆਂ, ਚੱਲ ਅੱਜ ਇੱਥੋਂ ਵਾਲੀ ਆਪਾਂ ਸਾਂਝੀ ਕਰ ਲਾਂਗੇ। ਆਹ ਕਰੋ ਜੀ ਕਿਰਪਾ, ਗਾਵੀਏ ਸੁਣੀਏ, ਬੋਲਣਾ ਸੁਣਨਾ, ਨੇਤਰ ਬੰਦ। ਵਾਹਿਗੁਰੂ, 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 ਵਾਹਿ
ਗੁਰੂ ਵਾਹਿਗੁਰੂ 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 ਵਾਹਿਗੁਰੂ।